कर ही लवो जो करना। जे कोई गल होंगी तो मैं तुहानू ही दसनी ही। कोई गल नहीं, जे कोई गल हो ना तो लुकानी नहीं है। ये नहीं सोचना भी मेरा माँ प्यो है नहीं है। रौला पाना ही तुहानू ही पता ही है पुत का सुभा कि वा। नवदीपा देखो कि आवाजा मारिया है कि सुन दी। भाभी मैं ना उन्हें पिंदर की गल सुना वा, आवाजा मारन देने जा पुछ के आ। कोई चाहिए तो नहीं है? कोई गल नहीं मैं पुछ दी। हाँ जी दसो कुछ चाहिए वा? वह चाहिए नहीं मेनू कुछ भी है। चल गा पिंड चलिए। कोई गल नहीं पिंदर चल जाने, रुक जाओ हाँ घड़ी का। मेरी सुन गल, मैं तुर लगे तेन आख्या भी ज्यादा टाइम नहीं लाना इतने, मैं ता जाना। तू तो हिलन का ना ही नहीं लैन दी। मेरे लागे बोली जा ते चुप करके ना तुर ते चलिए। नहीं भाजी काम बड़े ने घर करने वाले। नहीं नवदीप नु फोन ते गल ही कह कि तुम रुकियो सो अज तक रहो सो जाना नहीं है। नहीं इन्हे तो मैनु दसा नहीं, दिन की बस मिल के आए ना। चलो फिर भी कोई गल नहीं बैठो सही, तुम इन काली कर दी है। नहीं भाजी फिर सही कि हूं जो आवे ना तो फिर रवे तो हूं तुम ना जान दो। जे तेन इन्हें कहा तो तू मेरे न कर दी तो सही गल कर। इन्हें मैनु दसा नहीं भाजी, जे दस दी तो फिर ही है ना बंदा होर के तरीके ना आंदा भी आपा रात रह के आना। चलो बह जाओ फिर भी अहीं गल बातों कोई आपो चाहे बैठे भी नहीं इन्ना चिर। मैं भी काम विच कितें चल गया हाँ तो तुम आंदे तैयारी भी कर ली। चलो कोई गल नहीं भाजी फिर सही, जो आवे ना तो फिर बवाने तुम आयो हाँ किसी दिन। चलो ठीक है कोई नहीं, किसी दिन मार लें चक्कर। चलो कोई गल नहीं वीर जी, फिर किसी दिन आ जाएंगे तो उदन रात रहेंगे। हुण तुहानू भी पता वा ये घर कल्ले ने तो सारा काम इन्हां दे सिर ते ही आ। चलो ठीक है नवदीप जिदा तुम आते जो, पर ध्यान ना जाओ रस्ते में। देखो मौसम बड़ा खराब हो, बाहर ना धुंध धंध बड़ी पै गई है। हाँ जी कोई गल नहीं वीर जी आ जाओ पिंदर। मैं तेन भाजी आख्या ही जब तूफान निकलनी फिर जावे, इन काली भी नहीं मैं छेती जाना। चलो यार पिंदर तुम भी सियाने जी धियां जी होंगे ना उन्होंने मन जरा करता ही है जाना उन्होंने। बाकी मौसम तो तुम पता सदा भर चलते ही रेंगे। हाँ गल तारी ठीक है, वैसे इन्होंने दिनों में जो थोड़ा रोक ही जाना चाहिए वह नहीं काली करनी चाहिए। जे तो मैं ना माल डंगर भी पठा तत्ता पाना भी गल सही है, जरा फिर काम भी वेखना पैंदा है ना। हां जी चल मना उठ फुलके लाना, उन्होंने भुख लगी होनी है। चलो ठीक है भाभी जी फिर चलते हैं। नाव कित्थे चले हो अजे, तो रोटी खा के जायो, सब्जियां बनिया ने फुलके लाने हैं बस। नहीं भाभी जी पिंदर कहते कि चलिए कोई काम होना ते हानू जाना पैना वा। ना वे अहीं तां आख्या भी तुहानू राह रखांगे, आया अनकड़े चेर होया तुसीं तुर भी पए हो। कोई गल नहीं भाभी जी जिदन फेर किते आवांगे ना उदन रात रह के जावांगे। ना बोरे लागे मेरे बहन हां तू खुश ते है वा उत्थे? हां जी भाभी जी मैं खुश हां। क्यों की गल हुई आ? मैनूं लगदा नहीं आ। नहीं नहीं भाभी जी मैं ते बड़ी खुश हां उत्थे, उदां ही तुहानू लगन दिया वा। नहीं ना वे लगदा कोई गल हैगी आ, तू चुप जी आ खुल के कोई गल भी नहीं करी साडे ना। ले दस भाभी जी एदां दी कोई भी गल नहीं है, जे कोई गल होंदी तो मैं तुहानू ही दसनी ही। कोई गल नहीं, जे कोई गल होए भी ना तो लुकाउनी नहीं है। ये नहीं सोचना भी मेरा माँ प्यो है नहीं है ते भरा भरजाई है। ये नहीं तू सोचना भी मैं इन्हां नूं कुछ दसना नहीं है, तू सानूं सब कुछ दसना है। जिदन दी तू व्याही गई है ना ना तू उत्थे फोन लाउनी है, अहीं फोन लईए ते फिर तू गल करनी है। किरण जी करदा साडे नाल गल करन नूं, तू ना खुश जी नहीं है ते सस दा सुभाअ दस किदा चंगा है।
हां जी भाभी जी बड़े चंगे ने ओ भी नाले मैं खुश हां तानू इदा क्यों लगन दिया वा क्यों भी तेरा मुंह मेनू ना उतरे उतरे लग्या वा ते प्रौने दा भी सुभाअ ना मेनू रुखा जिया लग्या वा आया मगरों ते पहला ही भज्जू भज्जू कर दिया वा एडी गल भी नहीं है कि एको 10 मिनट भी ना बहन वास्ते हुण जदों दा आया उदों दा भज्जू भज्जू कर दिया वा पहली वारी आया बंदा 10 मिनट खलोंदा बैंदा वा ए ते लगदा जिदा हाथ ही लाउण आया वा नहीं नहीं भाभी जी तानू उदा ही लगन दिया वा इन्हां दा सुभाअ भी बड़ा चंगा वा पहली वार आए आ ना ते तां ही उन्हां नू ओपरा पान जिया महसूस होण दिया वा ते कोई गल नहीं हौली हौली उन्होंने भी साडे नाल मिल जाना वा ना वा अहीं भी कई थाई पहली वारी गए आ पर जिदा ए कर दिया इदा ते तेरे भरा ने कदी कीता ही नहीं आ जे इहनू चाह फड़ाई आ ते आंदा पी के आया घरों ते सारे पी के आंदे आ ते किते तेन तंग ते नहीं करदा भाभी जी तानू हो की गया तुसीं किदां दीआं गल्लां करांदे हो पुत गल्लां नहीं करदे अहीं ना तेनू धीआं वांगू पालिया ते किते सहुरे तेनू कोई तंग ते नहीं करदे भी अहीं कुछ दित्ता लिया नहीं आ नहीं नहीं भाभी जी तंग उन्होंने केड़ी गल्लों करना वा ਤੁਸੀਂ ਜਿੰਨੇ ਜੋਗੇ ਹੈਗੇ ਨਾ ਉਹਨਾਂ ਤੁਸੀਂ ਬੜਾ ਕੀਤਾ ਵਾ ਮੇਰਾ ਨਹੀਂ ਜੇ ਤੈਨੂੰ ਕੋਈ ਗੱਲ ਨਹੀਂ ਜੇ ਤੈਨੂੰ ਤੰਗ ਕਰਦੇ ਆ ਤੇ ਅਸੀਂ ਭਾਵੇਂ ਜਿੱਥੋਂ ਮਰਜ਼ੀ ਚੁੱਕ ਚੁਕਾ ਕੇ ਤੈਨੂੰ ਚੀਜ਼ਾਂ ਦੇ ਦਾਂਗੇ ਜੇ ਕੋਈ ਆਉਂਦੇ ਆ ਤੇ ਨਹੀਂ ਭਾਬੀ ਜੀ ਉਹਨਾਂ ਨੇ ਪਹਿਲਾਂ ਆਪ ਹੀ ਗੱਲ ਕੀਤੀ ਸੀ ਕਿ ਸਾਨੂੰ ਕੁਝ ਨਹੀਂ ਚਾਹੀਦਾ ਤੇ ਹੁਣ ਉਹਨਾਂ ਨੇ ਕਿਹੜੀ ਗੱਲੋਂ ਮੈਨੂੰ ਤੰਗ ਕਰਨਾ ਵਾ ਤੁਸੀਂ ਐਵੇਂ ਇਦਾਂ ਦਾ ਨਾ ਸੋਚੀ ਜਾਓ ਨਵਦੀਪ ਆ ਜਾਓ ਫਿਰ ਚਲੋ ਠੀਕ ਹੈ ਭਾਬੀ ਜੀ ਅਸੀਂ ਨਾ ਚੱਲਦੇ ਹਾਂ ਪਿੰਦਰ ਫੇਰ ਦੇ ਨੇ ਆਵਾਜ਼ਾ ਮਾਰਨ ਚੱਲੀਏ ਕਵਲ ਬਸ ਕਰ ਹੁਣ ਕੱਪੜੇ ਧੋਈ ਜਾਨੀ ਤੈਨੂੰ ਪਤਾ ਵੀ ਮੁੜ ਕੇ ਠੰਡ ਲਵਾ ਕੇ ਬਹਿਗੀ ਮੰਮੀ ਕੀ ਕਰੀਏ ਕੱਪੜੇ ਤੇ ਤੁਹਾਨੂੰ ਪਤਾ ਰੋਜ਼ ਹੀ ਇੰਨੇ ਇੰਨੇ ਹੋ ਜਾਂਦੇ ਨੇ ਉਹ ਮੁੰਡੇ ਦੇ ਇੰਨੇ ਕੱਪੜੇ ਹੋ ਜਾਂਦੇ ਤੁਹਾਨੂੰ ਸਾਰੇ ਦਿਨ ਚ ਤਿੰਨ ਤਿੰਨ ਸੂਟ ਬਦਲਣੇ ਪੈਂਦੇ ਨੇ ਉਹ ਤੇ ਮੈਨੂੰ ਪਤਾ ਹੀ ਚੱਲ ਜਾਣੇ ਦੇ ਨਾ ਨਾਲੋ ਨਾਲੀ ਧੋ ਲਿਆ ਕਰ ਜਿਹੜਾ ਇੱਕ ਅੱਧਾ ਰੋਜ਼ ਦਾ ਸੂਟ ਹੁੰਦਾ ਵਾ ਕੋਈ ਗੱਲ ਨਹੀਂ ਮੰਮੀ ਧੋ ਲਿਆ ਕਰਾਂਗੀ ਤੇ ਧੁੱਪ ਵੀ ਨਹੀਂ ਲੱਗਦੀ ਹੈਗੀ ਤੇ ਕੱਪੜੇ ਵੀ ਕਿੱਥੋਂ ਸੁੱਕਣੇ ਆ ਇਹ ਵੀ ਹੁਣ ਅੰਦਰ ਪਾਉਣੇ ਪੈਣੇ ਆ ਤੇ ਫੇਰ ਕਿਤੇ ਸੁੱਕਣੇ ਆ ਪੱਖੇ ਥੱਲੇ ਚੱਲ ਆ ਜਾ ਹੁਣ ਜਿੰਨੇ ਕੁ ਧੁੱਪੇ ਗਏ ਨਾ ਠੀਕ ਹੈ ਤੇ ਆ ਜਾ ਕਿਤੇ ਠੰਡ ਨਾ ਲਵਾ ਕੇ ਬਈ ਹੁਣ ਨਹੀਂ ਧੋ ਵੀ ਗਏ ਆ ਸਾਰੇ ਕੱਪੜੇ ਹੁਣ ਚੱਲ ਆਓ ਫਿਰ ਲਵ ਤੁਸੀਂ ਇੱਕ ਗੱਲ ਨੋਟ ਜੀ ਨਹੀਂ ਕੀਤੀ ਕਾਦੀ ਨਾਵੇ ਏਡੇ ਸੌਖੇ ਘਰ ਵਿਆਹੀ ਗਈ ਹੈ ਨਾ ਲੀੜਾ ਕੱਪੜਾ ਕਿੱਦਾਂ ਦਾ ਪਾਇਆ ਸੀ ਕਿਉਂ ਕੀ ਗੱਲ ਹੋਈ ਪਹਿਲੀ ਵਾਰੀ ਆਏ ਸੀ ਲੀੜਾ ਕੱਪੜਾ ਵੀ ਨਹੀਂ ਚੱਜ ਦਾ ਪਾਇਆ ਨਾ ਉਹਨੇ ਲਾਇਆ ਪਾਇਆ ਸੀ ਨਾ ਉਹ ਏਡੀ ਖੁਸ਼ੀ ਸੀ ਪ੍ਰਾਹੁਣੇ ਨੇ ਵੀ ਨਾ ਉਹਨੂੰ ਮੇਰੇ ਲਾਗੇ ਨਾ 10 ਮਿੰਟ ਵੀ ਨਹੀਂ ਬਹਿਣ ਦਿੱਤਾ ਵਾਜ ਤੇ ਵਾਜ ਹੀ ਮਾਰੀ ਜਾਂਦਾ ਸੀ ਪਤਾ ਨਹੀਂ ਇਹਨੇ ਘਰ ਜਾ ਕੇ ਕਿਹੜਾ ਕੰਮ ਜ਼ਰੂਰੀ ਏਡੇ ਕਰਨਾ ਸੀ ਉਹਨਾਂ ਨੇ ਇਦਾਂ ਦੀ ਕੋਈ ਗੱਲ ਐਵੇਂ ਤੁਸੀਂ ਗਲਤ ਨਾ ਗੱਲਾਂ ਸੋਚੋ ਹੈਗਾ ਉਹ ਡਿਆ ਨਰਨਾਂ ਦੀ ਗੱਲ ਕਰਨ ਉਹਨੂੰ ਪਿੱਛੇ ਮਾਲ ਡੰਗਰ ਦੀ ਫਿਕਰ ਵੀ ਜਾ ਕੇ ਡੰਗਰ ਵੀ ਸਾਹਮਣੇ ਆ ਫਿਰ ਕਈ ਟੈਨਸ਼ਨਾਂ ਹੁੰਦੀਆਂ ਪੈਰੀ ਬੰਨਾਂ ਵੀ ਵੇਖਣਾ ਹੁੰਦਾ ਵਾ ਏਦਾਂ ਦੀ ਕੋਈ ਗੱਲ ਐਵੇਂ ਨਹੀਂ ਮਨ ਚ ਵਾਧੂ ਗੱਲ ਕੋਈ ਸੋਚੀ ਦੀ ਹੈਗੀ ਵਾਧੂ ਗੱਲ ਦੀ ਨਹੀਂ ਗੱਲ ਉਹਨੇ ਜਾ ਕੇ ਪੈਲੀ ਵੇਖਣੀ ਡੰਗਰ ਵਛੇ ਵੇਖਣਾ ਉੱਥੇ ਕਿਹੜੇ ਜ਼ਰੂਰੀ ਕਾਗਜ਼ ਸੀ ਜਿਹੜੇ ਹੁਣ ਇਹ ਜਾ ਕੇ ਫੋਲਣੇ ਸੀ ਆਫਿਸ ਦੇ ਮੈਂ ਮੰਨਣਾ ਤੁਹਾਡੀ ਗੱਲ ਉਹ ਵੀ ਪਰ ਇਹ ਆ ਵੀ ਘਰ ਦੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ ਵਾ ਪਿੱਛੇ ਦੀ ਫਿਕਰ ਹੁੰਦੀ ਹੈ ਕਿ ਮੌਸਮ ਉਦਾਂ ਦਾ ਵਾ ਹਰੇਕ ਬੰਦੇ ਨੂੰ ਹੁੰਦਾ ਵੀ ਸ਼ਾਮ ਨੂੰ ਟਾਈਮ ਨਾਲ ਘਰ ਪਰਤੀਏ ਚੱਲ ਸਹੁਰਿਆਂ ਘਰ ਪਹਿਲੀ ਵਾਰੀ ਆਇਆ ਸੀ ਬੰਦਾ 10 ਮਿੰਟ ਬਹਿੰਦਾ ਖਲੋਂਦਾ ਵਾ ਫੇਰ ਹੀ ਜਿਗਿਆਂ ਚ ਘੁਲਦਾ ਮਿਲਦਾ ਵਾ ਮੈਨੂੰ ਤੇ ਨਵ ਦੀ ਫਿਕਰ ਆ ਵੀ ਸਹੁਰਿਆਂ ਘਰ ਖੁਸ਼ ਹੋਏ ਮੈਂ ਤਾਂ ਬਥੇਰਾ ਉਹਨੂੰ ਪੁੱਛਿਆ ਕਿ ਤੂੰ ਖੁਸ਼ ਹੈ ਵਾ ਮੈਨੂੰ ਤਾਂ ਉਹਨੇ ਕੁਝ ਦੱਸਿਆ ਹੀ ਨਹੀਂ ਆ ਗਰਲੀਨ ਜੀ ਇਦਾਂ ਦੀ ਕੋਈ ਗੱਲ ਹੁੰਦੀ ਤਾਂ ਉਹਨੇ ਤੁਹਾਡੇ ਨਾਲ ਕਰ ਹੀ ਦੇਣੀ ਤੇ ਨਾਲੇ ਜਦੋਂ ਪੇਕਿਆਂ ਘਰ ਕੁੜੀਆਂ ਹੁੰਦੀਆਂ ਨਾ ਤੇ ਵਿਚਾਰੀਆਂ ਨੇ ਹੁੰਦੀਆਂ ਹੀ ਜਦੋਂ ਧੀ ਧਿਆਣੀਆਂ ਨੇ ਜਾਣਾ ਹੁੰਦਾ ਵਾ ਤੇ ਬਾਕੀ ਇਦਾਂ ਦੀ ਕੋਈ ਗੱਲ ਨਹੀਂ ਫਿਰ ਵੀ ਆਪਾਂ ਥੋੜੇ ਕੁ ਦਿਨ ਪੈਂਦੇ ਆ ਨਾ ਤੇ ਆਪਾਂ ਇੱਕ ਦਿਨ ਰਾਤ ਲਈ ਜਾਵਾਂਗੇ ਤਾਂ ਕਿ ਤੁਹਾਡੇ ਮਨ ਦੀ ਜਿਹੜੀ ਕੋਈ ਸ਼ੰਕਾ ਨਿਕਲ ਜਾਏਗੀ ਮੰਮੀ ਪਿੰਦਰ ਹੁਣਾ ਆ ਜਾਣਾ ਤੇ ਤੁਹਾਨੂੰ ਰਾਤ ਰਹਿਣਾ ਪਤਾ ਨਹੀਂ ਹੁਣ ਮੈਨੂੰ ਜਦੋਂ ਗਏ ਹਨ ਉਦੋਂ ਮੈਂ ਤੇ ਆਖਿਆ ਵੀ ਰਾਤ ਰਹੀਓ ਤੇ ਇਹਨਾਂ ਨੇ ਪਤਾ ਵੀ ਹੁਣ ਆ ਜਾਣਾ ਕਿ ਨਹੀਂ ਮੰਮੀ ਜਦੋਂ ਨਾਗੋ ਨਹੀਂ ਗਏ ਸੀ ਤੁਸੀਂ ਉਹਨਾਂ ਵੱਲ ਕੁਝ ਵੇਖਿਆ ਸੀ ਮੈਂ ਤੇ ਨਹੀਂ ਸੀ ਵੇਖਿਆ ਹੈਗਾ ਮੰਮੀ ਕੱਪੜੇ ਕੀ ਪਾ ਕੇ ਗਈ ਸੀ ਇੰਨੇ ਇੰਨੇ ਸੋਹਣੇ ਅਸੀਂ ਸੂਟ ਸਵਾ ਕੇ ਦਿੱਤੇ ਆ ਵੇਖ ਲਓ ਉਹ ਨਹੀਂ ਜੇ ਪਾ ਕੇ ਗਈ ਤੇ ਕੀ ਕਹਿਣਗੇ ਉਹਦੇ ਪੇਕੇ ਵੀ ਆਹ ਸੂਟ ਪਾ ਕੇ ਆਈ ਆ ਕੁਝ ਇਹਨਾਂ ਕੋਲ ਹੈ ਨਹੀਂ ਗਾ ਕਵਲ ਪਤਾ ਤੇ ਮੈਨੂੰ ਵੀ ਹੈ ਸੀ ਵੀ ਇਹ ਕੀ ਪਾ ਕੇ ਗਈ ਹੈ ਮੈਂ ਕਿਹਾ ਹੁਣ ਹੋ ਹੀ ਆਵੇ ਤੇ ਫੇਰ ਇਹਨਾਂ ਮੈਂ ਦੱਸਾਂਗੀ ਐਡੇ ਐਡੇ ਚੰਗੇ ਸੂਟ ਬਣਾ ਕੇ ਦਿੱਤੇ ਨੇ ਸਾਡੀ ਉੱਥੇ ਇਹਨੇ ਬੇਇੱਜ਼ਤੀ ਕਰਾਉਣੀ ਤੇ ਹੋਰ ਮੰਮੀ ਆਉਂਦੀ ਵੀ ਨਹੀਂ ਇਹਨਾਂ ਦੀ ਜਿੰਨੀ ਬੇਇੱਜ਼ਤੀ ਹੋਵੇ ਨਾ ਤੇ ਚੰਗੀ ਹੈ ਕੋਈ ਨਹੀਂ ਇਹਨੂੰ ਆ ਲੈਂਦੇ ਫੇਰ ਇਹਨੂੰ ਮੈਂ ਵਿਖਾ ਲਾਂਗੀ ਕੱਟ ਕੇ ਵੀ ਇਹ ਕਿੱਥੇ ਪਾਉਣੇ ਉੱਥੇ ਪਾਉਂਦੀ ਹੋਵੇਗੀ ਇਹੋ ਜਿਹੇ ਕੱਪੜੇ ਹੁਣ ਹੋ ਗਿਆ ਵਾ ਇਹਦਾ ਵਿਆਹ ਇੱਥੇ ਤਾਂ ਨਹੀਂ ਇਹੋ ਜਿਹੇ ਕੱਪੜੇ ਚੱਲਣੇ ਆਹ ਵੇਖ ਲਓ ਅੱਜ ਜਿਹੜਾ ਸੂਟ ਪਾ ਕੇ ਗਈ ਹੈ ਨਾ ਉਦੋਂ ਇਹਨੂੰ ਮੈਂ ਕਿਹਾ ਵੀ ਸਹੀ ਵੀ ਨਾ ਵੀ ਨਾ ਸੂਟ ਲੈ ਹੋਰ ਕੋਈ ਵਧੀਆ ਲੈ ਲਾ ਆਂਦੀ ਵੀ ਨਹੀਂ ਮੈਂ ਇਹੋ ਹੀ ਲੈਣਾ ਵਾ ਤੇ ਮੈਂ ਕਿਹਾ ਚੱਲ ਘਰ ਵਾਸਤੇ ਲੈ ਲਾ ਘਰ ਘੂਰ ਵਧੀਆ ਚੱਲ ਜਾਂਦੇ ਨੇ ਤੇ ਉਹੀ ਪਾ ਕੇ ਤੁਰ ਗਈ ਹੈ
ਇਹਨੂੰ ਨਾ ਮਾਸਾ ਕੱਪੜੇ ਖਰੀਦਣ ਦੀ ਨਾ ਅਕਲ ਉਕਲ ਹੈ ਨੀ ਗੀ। ਹੁਣ ਨਾ ਕਵਲ ਏਦਾਂ ਕਰਾਂਗੇ, ਜਦੋਂ ਵੀ ਕੋਈ ਲੀੜਾ ਕੱਪੜਾ ਬਣਾਇਆ ਨਾ ਇਹਨੂੰ ਨੀ ਨਾਲ ਖੜਨਾ, ਅਸੀਂ ਆਪੇ ਬਣਾ ਲਿਆਵਾ ਕਰਾਂਗੇ। ਇਹ ਤੇ ਨਿਰੀ ਸਾਡੀ ਬੇਇੱਜ਼ਤੀ ਕਰਾਉਂਦੀ ਹੈ ਉੱਥੇ। ਤੇ ਹੋਰ ਮੰਮੀ ਹਾਂ ਸਹੀ ਗੱਲ, ਜਾਂ ਤਾਂ ਤੁਸੀਂ ਚੱਲ ਜਿਆ ਕਰਿਓ ਜਾਂ ਮੈਂ ਚੱਲ ਜਿਆ ਕਰਾਂਗੀ। ਚਾਰ ਵੱਧ ਪੈਸੇ ਖਰਚ ਕੇ ਵਧੀਆ ਸੂਟ ਲਿਆਂਦਾ, ਮਾਰੇ ਦਾ ਫਿਰ ਕੀ ਲਿਆਉਣਾ ਵਾ। ਇਹੋ ਤੇ ਗੱਲ ਵਾ, ਕੱਪੜਾ ਲਿਆਂਦਾ ਜਿਹੜਾ ਕੋਈ ਚਾਰ ਸਾਲ ਹੰਡੇ ਵੀ ਸਹੀ, ਪਰੋਲਾ ਜਿਹਾ ਲੈ ਆਉਣਾ ਉਹੋ ਪਾ ਕੇ ਤੁਰ ਪਈ ਹੈ। ਮੇਰੀ ਇਹਨੇ ਕਿੰਨੀ ਉੱਥੇ ਬੀਤੀ ਕਰਵਾਉਣੀ ਹੈ। ਤੂੰ ਹੋਰ ਮੰਮੀ ਉੱਥੇ ਦੇ ਭਰਾ ਭਰਜਾਈ ਤੇ ਗੱਲਾਂ ਕਰਦੇ ਹੀ ਹੋਣਗੇ, ਅੱਗੇ ਸੌਖੇ ਘਰ ਸਾਡੀ ਧੀ ਵਿਆਹੀ ਆ ਤੇ ਕੱਪੜੇ ਕੀ ਪਾ ਕੇ ਆਈ ਹੈ। ਉਹਨਾਂ ਸਾਡੇ ਸਿਰ ਹੀ ਕਵਲ ਦੋਸ਼ ਦੇਣਾ, ਆਖਣਾ ਸੱਸ ਮਾਂ ਬਣਾ ਕੇ ਦਿੱਤੇ, ਹੁਣ ਤਾਂ ਕੋਈ ਪਾ ਕੇ ਆਉਂਦੀ ਨਾ ਢਾਕੀ ਜੱਜ ਦੀ। ਆ ਗਏ ਤੁਸੀਂ ਤੇ ਐਵੇਂ ਜਿਹੇ ਹੱਥ ਲਾਉਣ ਗਏ ਇਸ, ਬੜੀ ਛੇਤੀ ਤੁਸੀਂ ਮੁੜੇ ਆ। ਮੰਮੀ ਉਹ ਤੇ ਕਹਿੰਦੇ ਸੀ ਰਾਤ ਰਹੋ, ਪਿੰਦਰ ਹੀ ਨਹੀਂ ਮੰਨੇ, ਇਹ ਤੇ ਕਹਿੰਦੇ ਸੀ ਮੈਨੂੰ ਘਰ ਕੰਮ ਹੀ ਬੜਾ ਵਾ। ਤੇ ਨਾਲੇ ਮੈਨੂੰ ਇਹ ਦੱਸ ਨਾ ਵਾ ਵੀ ਆਹ ਲੀੜੇ ਕੀ ਪਾ ਕੇ ਗਈ ਹੈ, ਐਡੇ ਐਡੇ ਸੋਹਣੇ ਤੇਰੇ ਸੂਟ ਨੇ, ਉੱਥੇ ਬੇਇੱਜ਼ਤੀ ਕਰਾਉਣ ਗਈ ਸੀ ਮੇਰੀ। ਮੰਮੀ ਬੇਇੱਜ਼ਤੀ ਤੁਹਾਡੀ ਕਦੀ ਹੋ ਗਈ ਆ, ਸੂਟ ਹੀ ਆਇਆ ਵੀ। ਆਹੋ ਸੂਟ ਹੈ, ਉੱਥੇ ਤੇ ਜਿੱਦਾਂ ਦਾ ਤੈਨੂੰ ਮਿਲਿਆ ਉੱਦਾਂ ਦੇ ਪਾਲੇ ਜਿੱਦਾਂ ਦੇ ਹੈਗੇ ਸੋ, ਇੱਥੇ ਤੇ ਤੈਨੂੰ ਸਭ ਕੁਛ ਬਣਾ ਕੇ ਦਿੱਤਾ ਨਾ। ਘਰ ਵਾਲੇ ਸੂਟ ਵੱਖਰੇ ਨੇ, ਆਉਣ ਜਾਣ ਵਾਲੇ ਵੱਖਰੇ ਨੇ, ਤੇਰੇ ਚਾਚੇ ਤਾਏ ਉੱਥੇ ਕੀ ਆਖਣਗੇ ਵੀ ਇਹੋ ਜਿਹੇ ਲੀੜੇ ਬਣਾ ਕੇ ਦਿੱਤੇ ਨੇ, ਵੀ ਇਹਨਾਂ ਕੋਲ ਚੱਜ ਦਾ ਲੀੜਾ ਨਹੀਂ ਬਣਾ ਕੇ ਦਿੱਤਾ ਹੈਗਾ। ਮੰਮੀ ਮੈਂ ਤੇ ਪਿੰਦਰ ਨੂੰ ਕਿਹਾ ਸੀ ਕਿ ਰੁਕ ਜਾਓ ਮੈਨੂੰ ਤਿਆਰ ਬੋਲਣ ਦੋ, ਉਹ ਆਂਦੀ ਸੀ ਇਹਨਾਂ ਕੱਪੜਿਆਂ ਨੂੰ ਕੀ ਹੋਇਆ ਵਾ, ਚੱਲ ਇੱਦਾਂ ਹੀ ਚੱਲੀਏ। ਚੱਲ ਕੱਪੜੇ ਤੇ ਜਿਹੜੇ ਤੂੰ ਪਾਲੇ, ਨਾ ਕੋਈ ਪਾਇਆ ਨਾ ਕੋਈ ਲਾਇਆ। ਮੰਮੀ ਮੈਂ ਤੁਹਾਨੂੰ ਦੱਸਣ ਤੇ ਗਈ ਆ, ਜੇ ਮੰਨਣ ਕੋ ਜਾਂਦੀ ਨਾ ਤਾਂ ਉਹਨਾਂ ਨੇ ਘੜੀਓ ਰੌਲਾ ਪਾਉਣਾ ਸੀ, ਤੁਹਾਨੂੰ ਵੀ ਪਤਾ ਹੀ ਹੈ ਤੁਹਾਡੇ ਪੁੱਤ ਦਾ ਸੁਭਾਅ ਕਿੱਦਾਂ ਦਾ ਵਾ। ਮੈਨੂੰ ਪਤਾ ਮੇਰੇ ਪੁੱਤ ਦਾ ਸੁਭਾਅ ਕਿੱਦਾਂ ਦਾ, ਅਕਲ ਤੇ ਤੈਨੂੰ ਨੀ ਮਾਸਾ ਹੈਗੀ ਵੀ ਮੈਂ ਪਹਿਲੀ ਵਾਰੀ ਪੇਕੇ ਚੱਲੀ ਤੇ ਬਣ ਕੇ ਕੀ ਚੱਲੀ ਆ, ਬੇਇੱਜ਼ਤੀ ਕਰਵਾ ਕੇ ਤਾਂ ਉੱਥੇ ਮੇਰੀ ਰੱਖ ਦਿੱਤੀ ਆ ਨਾ। ਮੰਮੀ ਵੀ ਨਾ ਹਰ ਗੱਲ ਤੇ ਮੈਨੂੰ ਸੁਣਾ ਦਿੰਦੇ ਨੇ, ਆਪਣੇ ਪੁੱਤ ਨੂੰ ਤੇ ਇਹਨਾਂ ਨੇ ਕੁਝ ਕਹਿਣਾ ਨਹੀਂ ਹੁੰਦਾ, ਉਹ ਭਾਵੇਂ ਜੋ ਮਰਜ਼ੀ ਕਰਦਾ ਰਹੇ, ਸਾਰੀ ਗਲਤੀ ਇਹਨਾਂ ਦੀ ਤੇ ਗੱਲਾਂ ਮੈਨੂੰ ਸੁਣੀਆਂ ਪਈਆਂ। ਤੈਨੂੰ ਕੀ ਹੋ ਗਿਆ ਹੁੰਦਾ, ਬਸਕਣ ਡੈ ਪਈ ਹੈ? ਕੁਝ ਨਹੀਂ ਹੋਇਆ। ਹੱਕ ਲੈਣਾ ਜੋ ਰੋਣ ਗੱਡੀ ਹੈ, ਫਿਰ ਚੁੱਪ ਕਰਕੇ ਬੈਠੀ ਰਹਿ। ਹੋਇਆ ਨਹੀਂ ਤੈਨੂੰ? ਮੈਂ ਤੁਹਾਨੂੰ ਕਿਹਾ ਨਹੀਂ ਨਾ ਕਿ ਮੈਨੂੰ ਕੱਪੜੇ ਚੇਂਜ ਕਰ ਲੈਣ ਦੋ। ਕਿਉਂ ਕੀ ਹੋਇਆ ਇਹਨਾਂ ਨੂੰ? ਮੰਮੀ ਰੋਲਾ ਪਾਉਂਦੇ ਆ, ਕੱਪੜੇ ਚੇਂਜ ਕਰ ਲੈਣਾ। ਤੂੰ ਉੱਥੇ ਵਿਆਹ ਗਈ ਹੈ ਨਾ, ਬੇਇੱਜ਼ਤੀ ਹੋ ਗਈ ਤੇਰੀ ਜਿਹੜੀ। ਮੈਨੂੰ ਚਾਰ ਸਪੀਰੀਆਂ ਗੱਲਾਂ ਸੁਣੀਆਂ ਪੈਂਦੀਆਂ, ਤੁਹਾਡੇ ਤੋਂ ਵੀ ਸੁਣਦੀਆਂ ਤੇ ਮੰਮੀ ਤੋਂ ਵੀ ਸੁਣਦੀਆਂ। ਹਾਂ ਆਪਣੀ ਬਕਵਾਸ ਜੀ ਬੰਦ ਰੱਖਿਆ ਕਰ, ਆਣਾ ਰੋਣਾ ਧੋਣਾ ਬੰਦ ਕਰ ਆਪਣਾ, ਜਦੋਂ ਵੇਖੋ ਰੋਣ ਲੈ ਪੈਂਦੀ ਹੈ। ਜੇ ਹੁਣ ਤੇਰੀ ਨਿਕਲ ਗਈ ਨਾ, ਵੇਖੀ ਤੇਰਾ ਬੰਦਾ ਕੀ ਹੈ, ਤੇ ਨਾਲੇ ਉੱਥੇ ਹੀ ਕਰਦੀ ਫਿਰਦੀ ਹੈ, ਕਦੀ ਐਣ ਨੂੰ ਭਾਜਾ ਕਦੀ ਆਉਣ ਨੂੰ ਭਾਜਾ, ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਮੈਂ, ਆਈ ਹੈ ਮੇਰੇ ਲਾਗੇ। ਤੇ ਤੁਸੀਂ ਉੱਥੇ ਮੇਰੀ ਜਿਹੜੀ ਬੇਇੱਜ਼ਤੀ ਕਰਵਾਈ ਹੈ, ਅਗਲੇ ਨੇ ਤੁਹਾਡਾ ਕਿੰਨਾ ਚਾਅ ਕੀਤਾ ਸੀ, ਤੁਸੀਂ ਚੱਜ ਸਵਾਰਨਾ ਉੱਥੇ ਬੈਠੇ ਵੀ ਨਹੀਂ ਆ, ਨਾ ਚਾਹ ਪੀਂਦੇ ਹੋ। ਆਹੋ ਬੜਾ ਚਾਅ ਕੀਤਾ ਸੀ ਇੱਥੇ ਉਹਨਾਂ ਨੇ, ਪਤਾ ਮੈਨੂੰ ਕਿੰਨਾ ਚਾਅ ਕੀਤਾ ਹੈ। ਤੇ ਹੋਰ ਉਹਨਾਂ ਨੇ ਦੱਸੋ ਤੁਹਾਨੂੰ ਕੀ ਕਰਨਾ ਸੀ, ਹੱਥਾਂ ਦੇ ਚੁੱਕੀ ਫਿਰਦੇ, ਜਿੰਨੇ ਜੋਗੇ ਹੈਗੇ ਬਥੇਰਾ ਕੀਤਾ ਸੀ ਉਹਨਾਂ ਨੇ। ਕੁਝ ਨਹੀਂ ਕੀਤਾ ਉਹਨਾਂ ਨੇ, ਕੀਤਾ ਹੈ ਉਹਨਾਂ ਨੇ ਤੇ ਨਾਲੇ ਮੇਰੀ ਗੱਲ ਸੁਣ ਲਾ, ਅੱਜ ਚੱਲ ਗਏ ਤਰਨਾ ਗਾਂਹ ਦਾ ਮਾਥੇ ਕਦੇ ਨਹੀਂ ਮੜਦਾ, ਤੇ ਨਾਲੇ ਉਹਨਾਂ ਨੂੰ ਵੀ ਸਮਝਾ ਦੀ ਇੱਥੇ ਆ ਨਾ ਜਾਇਓ ਕਦੇ। ਕਿਉਂ ਕਿਹੜੀ ਗੱਲੋਂ ਨਾ ਆਉਣਾ, ਇੱਥੇ ਉਹਨਾਂ ਦੀ ਧੀ ਦਾ ਘਰ ਆ, ਉਹਨਾਂ ਨੇ ਪਿਆਉਣਾ, ਨਾਲੇ ਮੈਂ ਵੀ ਉੱਥੇ ਜਾਣਾ ਵਾ। ਬਿਲਕੁਲ ਨਹੀਂ ਜਾਣਾ, ਜੇ ਗਈ ਉੱਥੇ ਰਹੇਗੀ। ਆਪਲਾ ਕਿੱਦਾਂ ਦੀ ਗੱਲ ਹੋਈ, ਤੁਸੀਂ ਤੇ ਹਰ ਗੱਲ ਤੇ ਨਾ ਮੇਰੇ ਉੱਤੇ ਰੋਕ ਹੀ ਲਾਉਂਦੇ ਰਹਿੰਦੇ ਹੋ। ਪਰ ਜਬਾਨ ਜੀ ਆਪਣੇ ਨਾ ਬੰਦ ਕਰ, ਮੇਰਾ ਤਾਂ ਜੀ ਕਰਦਾ ਹੀ ਉੱਥੇ ਤੇਰਾ ਦੋ ਮਾਰਾਂ। ਤੁਸੀਂ ਕਰ ਹੀ ਲਵੋ ਜੋ ਕਰਨਾ, ਤੇ ਮੈਂ ਦੱਸ ਮਾਂ।